Good morning, students. Today, I continue chapter number 8 of class 6th. Name of the chapter is Body Movements. Students, last video ਦੇ ਵਿੱਚ ਆਪਾਂ ਹਿਊਮਨ ਬਾਡੀ ਮੂਵਮੈਂਟਸ ਦੇ ਬਾਰੇ ਡਿਸਕਸ ਕੀਤਾ ਸੀ ਐਂਡ ਅੱਜ ਦੇ ਲੈਕਚਰ ਦੇ ਵਿੱਚ ਆਪਾਂ ਐਨੀਮਲਸ ਦੀ ਮੂਵਮੈਂਟਸ ਦੇ ਰਿਗਾਰਡਿੰਗ ਡਿਸਕਸ ਕਰਾਂਗੇ। ਓਕੇ ਸਟੂਡੈਂਟਸ, ਸਟਾਰਟ ਕਰਦੇ ਹਾਂ। ਫਸਟ ਟੌਪਿਕ ਇਜ਼ ਗੇਟ ਆਫ ਐਨੀਮਲਸ। ਹਾਂਜੀ ਸਟੂਡੈਂਟਸ, GAIT ਹੁੰਦਾ ਗੇਟ। ਗੇਟ ਦਾ ਮੀਨਿੰਗ ਹੁੰਦਾ ਵਾਕ। ਓਕੇ ਸਟੂਡੈਂਟਸ, ਤਾਂ ਆਪਾਂ ਐਨੀਮਲਸ ਦੇ ਵਿੱਚ ਜੋ ਵਾਕਿੰਗ ਸਿਸਟਮ ਆ ਉਹ ਆਪਾਂ ਡਿਸਕਸ ਕਰਦੇ ਹਾਂ। ਫਰਸਟ ਹੈ ਅਰਥਵਰਮ। ਅਰਥਵਰਮ ਕੀ ਹੁੰਦਾ ਸਟੂਡੈਂਟਸ? ਅਰਥਵਰਮ ਮੀਨਸ ਗੰਡੋਆ, ਗੰਡ ਗਡੋਲਾ, ਹੈ ਨਾ। ਪਿਕਚਰ ਦਿੱਤੀ ਹੋਈ ਆ ਰਾਈਟ ਹੈਂਡ ਸਾਈਡ 'ਤੇ, ਦੇਖੋ ਇਹ ਅਰਥਵਰਮ ਦੀ ਪਿਕਚਰ ਹੈ। ਅਰਥਵਰਮ ਦੇ ਫੀਚਰ ਕੀ ਨੇ ਸਟੂਡੈਂਟਸ? ਕਿ ਅਰਥਵਰਮ ਦੀ ਜੋ ਬਾਡੀ ਹੁੰਦੀ ਆ ਉਹਦੇ 'ਤੇ ਬਹੁਤ ਸਾਰੇ ਰਿੰਗਸ ਪ੍ਰੈਜ਼ੈਂਟ ਹੁੰਦੇ ਨੇ। ਪਿਕਚਰ ਦੇ ਵਿੱਚ ਦਿਖਾਈ ਵੀ ਦੇ ਰਹੇ ਨੇ, ਸਰਕੂਲਰ ਸ਼ੇਪ ਰਿੰਗਸ ਨੇ ਬਾਡੀ ਦੇ ਉੱਪਰ ਪ੍ਰੈਜ਼ੈਂਟ ਨੇ। ਓਕੇ, ਇਹ ਸਟਾਰਟਿੰਗ ਤੋਂ ਲੈ ਕੇ ਪੂਰੇ ਐਂਡ ਤੱਕ, ਟੇਲ ਤੱਕ ਹੁੰਦੇ ਨੇ। ਓਕੇ, ਅਰਥਵਰਮ ਜੋ ਹੁੰਦਾ ਉਹਦੇ ਕੋਲ ਕੋਈ ਬੋਨ ਨਹੀਂ ਹੁੰਦੀ ਸਟੂਡੈਂਟਸ। ਓਕੇ, ਐਂਡ ਅਰਥਵਰਮ ਜੋ ਹੁੰਦਾ ਉਹਦੀ ਬਾਡੀ ਦੇ ਵਿੱਚ ਬੋਨਸ ਦੀ ਜਗ੍ਹਾ ਕੀ ਹੁੰਦੇ ਨੇ? ਮਸਲਸ ਹੁੰਦੇ ਨੇ। ਮਸਲਸ ਹੈਲਪ ਕਰਦੇ ਨੇ ਟੂ ਐਕਸਟੈਂਡ ਐਂਡ ਸ਼ਾਰਟਨ ਦਾ ਬਾਡੀ। ਮਸਲਸ ਦੀ ਹੈਲਪ ਦੇ ਨਾਲ ਹੀ ਜੋ ਅਰਥਵਰਮ ਆ ਉਹਦੀ ਬਾਡੀ ਸ਼ਾਰਟ ਵੀ ਹੋ ਜਾਂਦੀ ਆ ਔਰ ਐਕਸਟੈਂਡ ਵੀ ਹੋ ਜਾਂਦੀ ਆ ਲੈਂਥ ਦੇ ਵਿੱਚ। ਓਕੇ ਸਟੂਡੈਂਟਸ, ਜਦੋਂ ਮੂਵਮੈਂਟ ਹੁੰਦੀ ਆ ਅਰਥਵਰਮ ਦੇ ਵਿੱਚ ਤਾਂ ਪਹਿਲਾਂ ਇਹਦਾ ਫਰੰਟ ਪਾਰਟ ਹੁੰਦਾ ਬਾਡੀ ਦਾ ਉਹ ਮੂਵ ਕਰਦਾ ਔਰ ਜੋ ਰੇਅਰ ਪੋਰਸ਼ਨ, ਰੇਅਰ ਮੀਨਸ ਜੋ ਲਾਸਟ ਵਾਲਾ ਪਾਰਟ ਹੁੰਦਾ ਟੇਲ ਵਾਲਾ, ਉਹ ਰੈਸਟ ਦੇ ਵਿੱਚ ਹੁੰਦਾ। ਫਿਰ ਜਦੋਂ ਇਹ ਮੂਵਮੈਂਟ ਕਰਦਾ ਉਸ ਤੋਂ ਬਾਅਦ ਫਰੰਟ ਪਾਰਟ ਜੋ ਹੈ ਉਹ ਰੈਸਟ ਦੇ ਵਿੱਚ ਆ ਜਾਂਦਾ ਔਰ ਜੋ ਲਾਸਟ ਟੇਲ ਪਾਰਟ ਆ ਉਹ ਮੂਵਮੈਂਟ ਕਰਦਾ। ਐਦਾਂ ਇਹ ਕਰਵ ਸ਼ੇਪ ਦੇ ਵਿੱਚ ਜੋ ਹੈ ਮੂਵਮੈਂਟ ਸ਼ੋ ਕਰਦਾ। ਓਕੇ ਸਟੂਡੈਂਟਸ, ਇਟ ਮੇਕਸ ਇਟਸ ਮੂਵਸ ਬਾਏ ਸਮਾਲ ਡਿਸਟੈਂਸ। ਸਟੂਡੈਂਟਸ, ਜੋ ਅਰਥਵਰਮ ਹੁੰਦਾ ਉਹ ਛੋਟੀਆਂ ਮੂਵਸ ਲੈ ਕੇ ਸਮਾਲ ਡਿਸਟੈਂਸ ਕਵਰ ਕਰਦਾ ਹੁੰਦਾ। ਇਟ ਇਜ਼ ਅ ਮਾਈਕਰੋ ਆਰਗੈਨਿਜ਼ਮ। ਜੋ ਅਰਥਵਰਮ ਆ ਸਟੂਡੈਂਟਸ ਉਹ ਮਾਈਕਰੋ ਆਰਗੈਨਿਜ਼ਮ ਹੈ ਜੋ ਕਿ ਆਰਗੈਨਿਕ ਵੇਸਟ ਨੂੰ ਸਿੰਪਲ ਫਾਰਮ ਦੇ ਵਿੱਚ ਕਨਵਰਟ ਕਰ ਦਿੰਦਾ ਔਰ ਸੋਇਲ ਦੀ ਫਰਟੀਲਿਟੀ ਨੂੰ ਇਨਕਰੀਜ਼ ਕਰਦਾ। ਕਿਉਂਕਿ ਅਰਥਵਰਮ ਜੋ ਆਰਗੈਨਿਕ ਵੇਸਟ ਨੂੰ ਸਿੰਪਲ ਫਾਰਮ ਦੇ ਵਿੱਚ ਕਨਵਰਟ ਕਰਦਾ ਉਹਦੇ ਤੋਂ ਕੀ ਫਾਰਮ ਹੁੰਦੀ ਆ? ਮੈਨੂਅਰ, ਜੋ ਕਿ ਸੋਇਲ ਦੇ ਵਿੱਚ ਹਿਊਮਸ ਵੀ ਇਨਕਰੀਜ਼ ਕਰਦੀ ਆ ਐਂਡ ਸੋਇਲ ਦੀ ਫਰਟੀਲਿਟੀ ਨੂੰ ਵੀ ਇਨਕਰੀਜ਼ ਕਰਦੀ ਆ। ਓਕੇ ਸਟੂਡੈਂਟਸ, ਨੈਕਸਟ ਹੈ ਸਨੇਲ। ਹਾਂਜੀ ਸਟੂਡੈਂਟਸ, ਪਿਕਚਰ ਦਿੱਤੀ ਹੋਈ ਹੈ ਸਨੇਲ ਦੀ, ਦੇਖੋ ਧਿਆਨ ਦੇ ਨਾਲ। ਕੀ ਆ? ਉੱਪਰ ਇੱਕ ਸ਼ੈਲ ਹੈ ਔਰ ਨੀਚੇ ਸਨੇਲ ਦੀ ਬਾਡੀ ਹੈ। ਹੁਣ ਇਹਦੇ ਫੀਚਰਸ ਡਿਸਕਸ ਕਰਦੇ ਹਾਂ ਆਪਾਂ। ਸਨੇਲ ਦੇ ਕੋਲ ਆਊਟਰ ਸਕੈਲਟਨ ਹੁੰਦਾ ਸਟੂਡੈਂਟਸ, ਜਿਹਨੂੰ ਆਪਾਂ ਕਹਿੰਦੇ ਹਾਂ ਸ਼ੈਲ। ਸਨੇਲ ਹੈਜ਼ ਦਾ ਆਊਟਰ ਸਕੈਲਟਨ ਵਿਚ ਇਜ਼ ਕਾਲਡ ਸ਼ੈਲ। ਪਿਕਚਰ ਦੇ ਵਿੱਚ ਸ਼ੈਲ ਦਿਖਾਈ ਦੇ ਰਿਹਾ ਰਾਊਂਡਡ ਸ਼ੇਪ ਜਾ, ਉਹ ਕੀ ਹੈ? ਆਊਟਰ ਸਕੈਲਟਨ ਆ ਜਿਹਦਾ ਨਾਮ ਸ਼ੈਲ ਆ। ਬਟ ਇਹ ਜੋ ਬੋਨਸ ਦਾ ਨਹੀਂ ਬਣਿਆ ਹੁੰਦਾ, ਇਹ ਇੱਕ ਸਿੰਗਲ ਯੂਨਿਟ ਹੈ, ਬੋਨਸ ਨਹੀਂ ਹੈਗੀਆਂ ਇਹ। ਓਕੇ ਸਟੂਡੈਂਟਸ, ਇਟ ਡਜ਼ ਨਾਟ ਮੂਵ ਫਰੋਮ ਵਨ ਪਲੇਸ ਟੂ ਅਦਰ ਪਲੇਸ, ਇਟ ਹੈਜ਼ ਟੂ ਬੀ ਡਰੈਗਡ ਅਲੋਂਗ। ਇਹ ਮੂਵ ਨਹੀਂ ਕਰ ਸਕਦਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਸਟੂਡੈਂਟਸ। ਇਹ ਡਰੈਗ ਮਤਲਬ ਰੇਂਗਦਾ ਆ ਐਂਡ ਇਹਦੀ ਮੂਵਮੈਂਟ ਜੋ ਹੁੰਦੀ ਆ ਸਟੂਡੈਂਟਸ ਉਹ ਬਹੁਤ ਜ਼ਿਆਦਾ ਸਲੋ ਹੁੰਦੀ ਆ। ਡਿਊਰਿੰਗ ਮੂਵਮੈਂਟ ਹੈਡ ਆਫ ਦਾ ਸਨੇਲ ਕਮਸ ਆਊਟ ਆਫ ਦਾ ਸ਼ੈਲ। ਜਿਸ ਟਾਈਮ ਇਹ ਮੂਵਮੈਂਟ ਕਰਦਾ ਉਦੋਂ ਇਹ ਆਪਣਾ ਹੈਡ ਜੋ ਇਹਦਾ ਸ਼ੈਲ ਹੈ, ਆਊਟਰ ਸਕੈਲਟਨ ਹੈ, ਉਹਦੇ ਵਿੱਚੋਂ ਬਾਹਰ ਕਰ ਲੈਂਦਾ, ਫਿਰ ਮੂਵਮੈਂਟ ਕਰਦਾ। ਓਕੇ ਸਟੂਡੈਂਟਸ, ਬਟ ਮੂਵਮੈਂਟ ਇਹਦੀ ਬਹੁਤ ਜ਼ਿਆਦਾ ਸਲੋ ਹੁੰਦੀ ਆ। ਨੈਕਸਟ ਹੈ ਕਾਕਰੋਚ। ਕਾਕਰੋਚ ਦੀ ਪਿਕਚਰ ਦਿੱਤੀ ਹੋਈ ਆ ਸਟੂਡੈਂਟਸ, ਉਹਨੂੰ ਵੀ ਧਿਆਨ ਨਾਲ ਦੇਖੋ। ਕਾਕਰੋਚ ਜੋ ਹੈ ਉਹ ਵਾਕ ਵੀ ਕਰ ਸਕਦਾ, ਕਲਾਈਮ ਵੀ ਕਰ ਸਕਦਾ ਐਂਡ ਫਲਾਈ ਵੀ ਕਰ ਸਕਦਾ। ਓਕੇ ਸਟੂਡੈਂਟਸ, ਜੋ ਕਾਕਰੋਚ ਹੁੰਦਾ ਇਹਦੇ ਕੋਲ 3 ਪੇਅਰਸ ਆਫ ਲੈਗਸ ਹੁੰਦੇ ਨੇ। ਲੈਗਸ ਦੇ 3 ਪੇਅਰਸ ਹੁੰਦੇ ਨੇ ਜੋ ਇਹਦੀ ਹੈਲਪ ਕਰਦੇ ਨੇ ਵਾਕਿੰਗ ਦੇ ਵਿੱਚ। ਤੁਸੀਂ ਦੇਖ ਵੀ ਸਕਦੇ ਹੋ 3 ਪੇਅਰਸ ਨੇ। ਓਕੇ, ਪੇਅਰਸ ਦੇ ਵਿੱਚ ਡਬਲ ਲੈਗਸ ਔਰ 3 ਪੇਅਰਸ ਨੇ। ਓਕੇ, ਜੋ ਇਹਦੀ ਵਾਕਿੰਗ 'ਚ ਹੈਲਪ ਕਰਦੇ ਨੇ ਐਂਡ ਇਹਦੀ ਬਾਡੀ ਕਵਰ ਹੁੰਦੀ ਆ ਇੱਕ ਆਊਟਰ ਸਕੈਲਟਨ ਦੇ ਨਾਲ ਜੋ ਕਿ ਥੋੜ੍ਹਾ ਹਾਰਡ ਹੁੰਦਾ, ਜਿਹਨੂੰ ਹਾਰਡ ਆਊਟਰ ਸਕੈਲਟਨ ਕਹਿੰਦੇ ਆ। ਓਕੇ ਸਟੂਡੈਂਟਸ, ਔਰ ਇਹਦੀ ਜੋ ਚੈਸਟ ਏਰੀਆ ਹੁੰਦਾ ਆ, ਜੋ ਬ੍ਰੈਸਟ ਏਰੀਆ, ਉੱਥੇ 2 ਪੇਅਰਸ ਆਫ ਵਿੰਗਸ ਹੁੰਦੇ ਨੇ ਜੋ ਕਿ ਇਹਦੀ ਹੈਲਪ ਕਰਦੇ ਨੇ ਫਲਾਈ ਕਰਨ ਦੇ ਵਿੱਚ। ਓਕੇ ਸਟੂਡੈਂਟਸ, ਔਰ ਇਹਦੇ ਕੋਲ ਕੁਝ ਮਸਲਸ ਪ੍ਰੈਜ਼ੈਂਟ ਹੁੰਦੇ ਨੇ, ਕੁਝ ਮਸਲਸ ਇਹਦੇ ਹੁੰਦੇ ਨੇ ਲੈਗਸ ਦੇ ਕੋਲ ਪ੍ਰੈਜ਼ੈਂਟ ਜੋ ਇਹਦੀ ਵਾਕਿੰਗ ਦੇ ਵਿੱਚ ਹੈਲਪ ਕਰਦੇ ਨੇ ਔਰ ਕੁਝ ਮਸਲਸ ਇਹਦੇ ਚੈਸਟ ਏਰੀਆ ਦੇ ਵਿੱਚ ਹੁੰਦੇ ਨੇ ਜੋ ਇਹਦੀ ਵਿੰਗਸ ਦੀ ਹੈਲਪ ਕਰਦੇ ਨੇ ਫਲਾਈ ਕਰਨ ਦੇ ਵਿੱਚ। ਹਾਂਜੀ ਸਟੂਡੈਂਟਸ, ਨੈਕਸਟ ਟੌਪਿਕ ਹੈ ਬਰਡਸ। ਬਰਡਸ ਮੀਨਸ ਪੰਛੀ। ਬਰਡਸ ਜੋ ਨੇ ਸਟੂਡੈਂਟਸ ਉਹ ਏਅਰ ਦੇ ਵਿੱਚ ਫਲਾਈ ਕਰਦੇ ਨੇ ਐਂਡ ਗਰਾਊਂਡ ਦੇ ਉੱਪਰ ਵਾਕ ਕਰਦੇ ਨੇ। ਠੀਕ ਹੈ ਸਟੂਡੈਂਟਸ, ਔਰ ਕੁਝ ਬਰਡਸ ਹੁੰਦੇ ਨੇ ਜਿਵੇਂ ਡਕਸ ਹੁੰਦੀਆਂ ਨੇ, ਸਵੈਨਸ ਹੁੰਦੀਆਂ ਨੇ, ਉਹ ਸਵਿਮ ਕਰਦੀਆਂ ਨੇ ਵਾਟਰ ਦੇ ਵਿੱਚ। ਓਕੇ ਸਟੂਡੈਂਟਸ, ਪਿਕਚਰ ਦਿੱਤੀ ਹੋਈ ਹੈ ਬਰਡਸ ਦੀ, ਦੇਖੋ ਬਲੂ ਕਲਰ ਦਾ ਬਰਡ ਹੈ। ਓਕੇ, ਉਹਦੇ ਨੀਚੇ ਇੱਕ ਫਲਾਈ ਕਰ ਰਿਹਾ ਵਾਈਟ ਕਲਰ ਦਾ ਬਰਡ ਔਰ ਇਹ ਦੋਨੋਂ ਪਿਕਚਰ ਦੇ ਲੈਫਟ ਹੈਂਡ ਸਾਈਡ 'ਤੇ ਇੱਕ ਪਿਕਚਰ ਬਣੀ ਹੋਈ ਹੈ, ਉਹ ਕੀ ਹੈ? ਸਕੈਲਟਨ ਹੈ ਬਰਡ ਦਾ। ਓਕੇ ਸਟੂਡੈਂਟਸ,
ਜੋ ਬਰਡਸ ਹੁੰਦੇ ਨੇ ਸਟੂਡੈਂਟਸ, ਉਹਨਾਂ ਦੇ ਵਿੰਗਸ ਦਾ ਮੇਨ ਰੋਲ ਹੁੰਦਾ ਕਿ ਵਿੰਗਸ ਉਹਨਾਂ ਦੀ ਹੈਲਪ ਕਰਦੇ ਨੇ। ਵਿੰਗਸ ਮੀਨਸ ਉਹਨਾਂ ਦੇ ਪੰਖ ਹੁੰਦੇ ਨੇ, ਪਰ ਹੁੰਦੇ ਨੇ, ਪੰਜਾਬੀ 'ਚ ਆਪਾਂ ਖੰਭ ਕਹਿ ਦਿੰਦੇ ਹਾਂ। ਉਹ ਹੈਲਪ ਕਰਦੇ ਨੇ ਉਹਨਾਂ ਨੂੰ ਫਲਾਈ ਕਰਨ ਦੇ ਵਿੱਚ। ਔਰ ਦੂਸਰਾ ਰੀਜ਼ਨ ਇਹ ਹੁੰਦਾ ਸਟੂਡੈਂਟਸ ਕਿ ਜੋ ਬਰਡਸ ਹੁੰਦੇ ਆ ਉਹਨਾਂ ਦੀਆਂ ਬੋਨਸ ਹੌਲੋ ਹੁੰਦੀਆਂ ਨੇ ਔਰ ਲਾਈਟ ਮੀਨਸ ਬਹੁਤ ਜ਼ਿਆਦਾ ਹਲਕੀਆਂ ਹੁੰਦੀਆਂ ਨੇ, ਜਿਹਦੇ ਕਰਕੇ ਉਹ ਈਜ਼ੀਲੀ ਫਲਾਈ ਕਰ ਸਕਦੇ ਨੇ। ਓਕੇ ਸਟੂਡੈਂਟਸ, ਜੋ ਬੋਨਸ ਹੁੰਦੀਆਂ ਨੇ ਹਾਈਂਡ ਲਿੰਬਸ ਦੀਆਂ ਸਟੂਡੈਂਟਸ, ਮਤਲਬ ਜੋ ਬਰਡਸ ਹੁੰਦੇ ਨੇ ਉਹਨਾਂ ਦੇ ਜੋ ਪਿਛਲੇ ਪੈਰ ਹੁੰਦੇ ਨੇ ਉਹਨੂੰ ਆਪਾਂ ਹਾਈਂਡ ਲਿੰਬਸ ਕਹਿੰਦੇ ਆ। ਉਹਨੂੰ ਇਹ ਯੂਜ਼ ਕਰਦੇ ਨੇ ਵਾਕਿੰਗ ਵਾਸਤੇ, ਜਾਂ ਫਿਰ ਕੋਈ ਵੀ ਜੋ ਖਾਣ ਵਾਲੀ ਚੀਜ਼ ਹੈ ਉਹਨੂੰ ਕਿੱਦਾਂ ਇਹਨਾਂ ਨੇ ਉਠਾਉਣਾ ਆ, ਕਿੱਦਾਂ ਉਹਨੂੰ ਇਹਨਾਂ ਨੇ ਉਹਦੇ ਪੀਸਿਸ ਕਰਨੇ ਨੇ, ਇਹ ਚੀਜ਼ਾਂ ਲਈ ਇਹਨੂੰ ਯੂਜ਼ ਕਰਦੇ ਨੇ ਆਪਣੇ ਹਾਈਂਡ ਲਿੰਬਸ ਨੂੰ, ਐਂਡ ਵਾਕਿੰਗ ਲਈ ਯੂਜ਼ ਕਰਦੇ ਨੇ। ਐਂਡ ਜੋ ਇਹਨਾਂ ਦੇ ਫੋਰ ਲਿੰਬਸ ਹੁੰਦੇ ਨੇ ਸਟੂਡੈਂਟਸ, ਫੋਰ ਲਿੰਬਸ ਮੀਨਸ ਜੋ ਅੱਗੇ ਵਾਲੇ ਪੈਰ ਹੁੰਦੇ ਨੇ ਉਹ ਵਿੰਗਸ ਦੇ ਵਿੱਚ ਕਨਵਰਟ ਹੋ ਜਾਂਦੇ ਨੇ। ਮਤਲਬ ਅੱਗੇ ਵਾਲੇ ਇਹਨਾਂ ਦੇ ਜੋ ਪੈਰ ਹੁੰਦੇ ਨੇ ਉਹ ਵਿੰਗਸ ਦੇ ਵਿੱਚ ਮੋਡੀਫਾਈਡ ਹੋ ਜਾਂਦੇ ਨੇ। ਓਕੇ ਸਟੂਡੈਂਟਸ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਜੋ ਬਰਡਸ ਦੇ ਵਿੰਗਸ ਨੇ ਉਹ ਕੀ ਨੇ, ਇਹਨਾਂ ਦੇ ਫੋਰ ਲਿੰਬਸ ਨੇ। ਠੀਕ ਹੈ, ਪਹਿਲਾਂ ਫੋਰ ਲਿੰਬਸ ਸੀ ਬਟ ਉਹ ਮੋਡੀਫਾਈ ਹੋ ਗਏ ਵਿੰਗਸ ਦੇ ਵਿੱਚ। ਓਕੇ ਸਟੂਡੈਂਟਸ, ਜੋ ਸ਼ੋਲਡਰ ਬੋਨਸ ਹੁੰਦੀਆਂ ਨੇ ਬਰਡਸ ਦੀਆਂ ਉਹ ਸਟਰੋਂਗ ਹੁੰਦੀਆਂ ਨੇ ਸਟੂਡੈਂਟਸ। ਐਂਡ ਇਹਨਾਂ ਦੀਆਂ ਕੁਝ ਬ੍ਰੈਸਟ ਬੋਨਸ ਵੀ ਹੁੰਦੀਆਂ ਨੇ ਸਟੂਡੈਂਟਸ। ਚੈਸਟ ਏਰੀਆ ਦੇ ਵਿੱਚ ਜੋ ਬੋਨਸ ਹੁੰਦੀਆਂ ਨੇ ਉਹ ਮਸਲਸ ਦੇ ਵਿੱਚ ਮੋਡੀਫਾਈਡ ਹੋ ਗਈਆਂ ਹੁੰਦੀਆਂ ਨੇ, ਔਰ ਉਹ ਮਸਲਸ ਇਹਨਾਂ ਦੀ ਹੈਲਪ ਕਰਦੇ ਨੇ ਤਾਂ ਕਿ ਇਹਨਾਂ ਦੇ ਵਿੰਗਸ ਈਜ਼ੀਲੀ ਅਪ ਐਂਡ ਡਾਊਨ ਮੂਵ ਕਰ ਸਕਣ। ਕਿਉਂਕਿ ਜਦ ਬਰਡਸ ਫਲਾਈ ਕਰਦੇ ਨੇ ਤਾਂ ਉਹਨਾਂ ਦੇ ਵਿੰਗਸ ਜੋ ਨੇ ਉੱਪਰ ਵੀ ਜਾਂਦੇ ਨੇ, ਨੀਚੇ ਵੀ ਆਉਂਦੇ ਨੇ। ਕਿਹਦੇ ਕਰਕੇ ਆਉਂਦੇ ਨੇ? ਮਸਲਸ ਦੀ ਹੈਲਪ ਕਰਕੇ। ਓਕੇ ਸਟੂਡੈਂਟਸ, ਹਾਂਜੀ ਸਟੂਡੈਂਟਸ, ਨੈਕਸਟ ਟੌਪਿਕ ਹੈ ਫਿਸ਼। ਫਿਸ਼ ਹੁੰਦੀ ਆ ਮੱਛੀ, ਮਛਲੀ। ਓਕੇ ਸਟੂਡੈਂਟਸ, ਜੋ ਫਿਸ਼ ਹੁੰਦੀ ਆ ਸਟੂਡੈਂਟਸ ਉਹਨਾਂ ਦੀ ਸਟ੍ਰੀਮਲਾਈਨ ਬੋਡੀ ਹੁੰਦੀ ਆ। ਇਹੀ ਸਟ੍ਰੀਮਲਾਈਨ ਬੋਡੀ ਕਰਕੇ ਉਹ ਈਜ਼ੀਲੀ ਵਾਟਰ ਦੇ ਵਿੱਚ ਮੂਵ ਕਰਦੀਆਂ ਨੇ, ਵਾਟਰ ਦੇ ਵਿੱਚ ਸਵਿਮ ਕਰਦੀਆਂ ਨੇ। ਓਕੇ ਸਟੂਡੈਂਟਸ, ਦੇਖੋ ਕਿੰਨੀਆਂ ਸਾਰੀਆਂ ਪਿਕਚਰਸ ਦਿੱਤੀਆਂ ਹੋਈਆਂ ਨੇ ਇੱਥੇ। ਇੱਕ ਪਿੰਕ ਕਲਰ ਦੀ ਫਿਸ਼ ਹੈ, ਇੱਕ ਸਿਲਵਰ ਕਲਰ ਦੀ ਫਿਸ਼ ਹੈ, ਇੱਕ ਔਰੇਂਜ ਕਲਰ ਦੀ ਫਿਸ਼ ਹੈ ਜੋ ਵਾਟਰ ਦੇ ਵਿੱਚ ਸਵਿਮ ਕਰ ਰਹੀ ਹੈ। ਕਿਉਂ ਕਰ ਰਹੀ ਹੈ? ਕਿਉਂਕਿ ਇਹਨਾਂ ਦੇ ਕੋਲ ਸਟ੍ਰੀਮਲਾਈਨਡ ਬੋਡੀ ਹੈ। ਓਕੇ ਸਟੂਡੈਂਟਸ, ਜੋ ਫਿਸ਼ਿਸ ਹੁੰਦੀਆਂ ਨੇ ਸਟੂਡੈਂਟਸ ਉਹਨਾਂ ਦਾ ਜੋ ਸਕੈਲਟਨ ਹੁੰਦਾ ਉਹ ਕਵਰ ਹੋਇਆ ਹੁੰਦਾ ਸਟਰੋਂਗ ਮਸਲਸ ਦੇ ਨਾਲ। ਓਕੇ ਸਟੂਡੈਂਟਸ, ਸਕੈਲਟਨ ਦੇ ਉੱਪਰ ਬਹੁਤ ਸਾਰੇ ਸਟਰੋਂਗ ਮਸਲਸ ਪ੍ਰੈਜ਼ੈਂਟ ਹੁੰਦੇ ਨੇ ਜਿਹਦੇ ਕਰਕੇ ਇਹ ਮੂਵ ਕਰਦੀਆਂ ਨੇ, ਜਿਹਦੇ ਕਰਕੇ ਇਹਨਾਂ ਦੀ ਬੋਡੀ ਸਟ੍ਰੀਮਲਾਈਨਡ ਹੁੰਦੀ ਆ। ਓਕੇ ਸਟੂਡੈਂਟਸ, ਹਾਂਜੀ ਸਟੂਡੈਂਟਸ, ਜੋ ਫਿਸ਼ ਹੁੰਦੀ ਆ ਉਹਦੀ ਮੂਵਮੈਂਟ ਬਾਰੇ ਦੱਸਿਆ ਹੁਣ। ਪਿੰਕ ਕਲਰ ਦੀ ਫਿਸ਼ ਹੈ, ਉਹਦੇ ਨੀਚੇ ਦੇਖੋ ਇੱਕ ਹੋਰ ਪਿਕਚਰ ਦਿੱਤੀ ਹੋਈ ਆ ਵਾਈਟ ਜਿਹੇ ਕਲਰ ਦੀ, ਜਿਹਦੇ ਵਿੱਚ ਫਿਸ਼ ਦੀ ਮੂਵਮੈਂਟ ਦਿਖਾਈ ਆ। ਜਦੋਂ ਸਵਿਮ ਕਰਦੀ ਆ ਫਿਸ਼ ਸਟੂਡੈਂਟਸ ਉਦੋਂ ਉਹ ਇੱਕ ਕਰਵ ਫਾਰਮ ਕਰਦੀ ਆ। ਕਰਵ ਦੇ ਵਿੱਚ ਕੀ ਹੁੰਦਾ, ਜਿਹੜੀ ਡਾਇਰੈਕਸ਼ਨ 'ਚ ਇਹਦਾ ਹੈੱਡ ਹੁੰਦਾ ਸਟੂਡੈਂਟਸ, ਇਹਦੀ ਟੇਲ ਉਸ ਤੋਂ ਓਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਹੁੰਦੀ ਆ। ਠੀਕ ਹੈ, 3 ਟਾਈਪਸ ਦੀਆਂ ਫਿਸ਼ਿਸ ਨੇ, ਤਿੰਨਾਂ ਦਾ ਤੁਸੀਂ ਦੇਖ ਸਕਦੇ ਹੋ। ਜਿਹੜਾ ਹੈੱਡ ਆ, ਹੈੱਡ ਤੋਂ ਓਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਕੀ ਆ, ਟੇਲ ਆ। ਐਦਾਂ ਇਹ ਕਰਵ ਫਾਰਮ ਕਰਕੇ ਜੋ ਨੇ ਫਿਸ਼ਿਸ ਉਹ ਮੂਵ ਕਰਦੀਆਂ ਨੇ, ਸਵਿਮ ਕਰਦੀਆਂ ਨੇ ਵਾਟਰ ਦੇ ਵਿੱਚ। ਠੀਕ ਹੈ ਸਟੂਡੈਂਟਸ, ਕਰਵ ਫਾਰਮ ਕਰਦੀਆਂ ਨੇ ਐਂਡ ਇਹ ਕਰਵ ਦੇ ਨਾਲ this makes a jerk and pushes the body forward. jerk Jerk ਸਪੈਲਿੰਗ ਆਏ ਨੇ ਇਹਦੇ ਵਿੱਚ। jerk ਦਾ ਮੀਨਿੰਗ ਹੁੰਦਾ ਸਟੂਡੈਂਟਸ ਝਟਕਾ। ਐਦਾਂ ਹੀ ਇਹ ਕਰਵ ਫਾਰਮ ਕਰਕੇ ਆਪਣੀ ਬੋਡੀ ਨੂੰ ਝਟਕਾ ਦਿੰਦੀਆਂ ਹੋਈਆਂ ਪਾਣੀ ਦੇ ਵਿੱਚ, ਵਾਟਰ ਦੇ ਵਿੱਚ ਅੱਗੇ ਮੂਵ ਕਰਦੀਆਂ ਨੇ, ਆਪਣੀ ਬੋਡੀ ਨੂੰ ਅੱਗੇ ਫਾਰਵਰਡ ਕਰਦੀਆਂ ਨੇ, ਪੁਸ਼ ਕਰਦੀਆਂ ਨੇ। ਓਕੇ ਸਟੂਡੈਂਟਸ, ਐਦਾਂ ਫਿਸ਼ਿਸ ਸਵਿਮ ਕਰਦੀਆਂ ਨੇ। ਠੀਕ ਹੈ, ਹਾਂਜੀ ਸਟੂਡੈਂਟਸ, ਨੈਕਸਟ ਟੌਪਿਕ ਹੈ ਹਾਊ ਡੂ ਸਨੇਕਸ ਮੂਵ। ਸਨੇਕਸ ਕਿੱਦਾਂ ਮੂਵ ਕਰਦੇ ਨੇ ਸਟੂਡੈਂਟਸ। ਪਿਕਚਰ ਦਿੱਤੀ ਹੋਈ ਆ ਸਨੇਕ ਦੀ, ਉਹਨੂੰ ਧਿਆਨ ਨਾਲ ਦੇਖੋ। ਜੋ ਸਨੇਕ ਹੁੰਦੇ ਆ ਸਟੂਡੈਂਟਸ ਉਹਨਾਂ ਦੇ ਕੋਲ ਲੌਂਗ ਬੈਕਬੋਨ ਹੁੰਦੀ ਆ। ਠੀਕ ਹੈ, ਔਰ ਇਹਨਾਂ ਦੇ ਕੋਲ ਥਿਨ ਮਸਲਸ ਪ੍ਰੈਜ਼ੈਂਟ ਹੁੰਦੇ ਨੇ ਇਹਨਾਂ ਦੀ ਬੋਡੀ ਦੇ ਵਿੱਚ ਸਟੂਡੈਂਟਸ। ਔਰ ਇਹਨਾਂ ਦੀ ਮਸਲਸ ਜੋ ਹੁੰਦੇ ਨੇ ਸਟੂਡੈਂਟਸ ਉਹ ਬੈਕਬੋਨ ਨਾਲ, ਰਿਬਸ ਦੇ ਨਾਲ ਐਂਡ ਸਕਿਨ ਦੇ ਨਾਲ ਜੁੜੇ ਹੋਏ ਹੁੰਦੇ ਨੇ, ਇੰਟਰਕਨੈਕਟਡ ਹੁੰਦੇ ਨੇ। ਜਦੋਂ ਸਨੇਕਸ ਮੂਵ ਕਰਦੇ ਨੇ ਸਟੂਡੈਂਟਸ ਤਾਂ ਇਹ ਕਰਵ ਫਾਰਮ ਕਰਦੇ ਨੇ, ਆਪਣੀ ਬੋਡੀ ਦਾ ਕਰਵ ਬਣਾਉਂਦੇ ਨੇ ਐਂਡ ਬਹੁਤ ਸਾਰੇ ਲੂਪਸ ਫਾਰਮ ਕਰਦੇ ਨੇ। ਲੂਪਸ ਦਾ ਮੀਨਿੰਗ ਹੁੰਦਾ ਸਟੂਡੈਂਟਸ ਰਿੰਗਸ। ਪਿਕਚਰ ਦੇ ਵਿੱਚ ਤੁਸੀਂ ਦੇਖੋ ਸਨੇਕ ਨੇ ਆਪਣੀ ਬੋਡੀ ਨੂੰ ਕਰਵ ਵੀ ਕੀਤਾ ਹੋਇਆ ਔਰ ਕਿੰਨੇ ਸਾਰੇ ਜੋ ਰਿੰਗਸ ਵੀ ਨੇ ਇਹਦੀ ਬੋਡੀ ਦੇ ਵਿੱਚ, ਲੂਪਸ ਨੇ, ਉਹ ਬਣ ਰਹੇ ਨੇ। ਇਹੀ ਲੂਪਸ ਦੀ ਫਾਰਮ ਦੇ ਨਾਲ ਇਹ ਫਾਰਵਰਡ ਜੋ ਹੈ ਮੂਵ ਕਰਦਾ, ਆਪਣੀ ਬੋਡੀ ਨੂੰ ਅੱਗੇ ਨੂੰ ਪੁਸ਼ ਕਰਦਾ। ਓਕੇ ਸਟੂਡੈਂਟਸ, ਸਨੇਕ ਮੂਵਸ ਫਾਰਵਰਡ ਵੈਰੀ ਫਾਸਟ ਬਟ ਨਾਟ ਇਨ ਸਟ੍ਰੇਟ ਲਾਈਨ। ਸਟੂਡੈਂਟਸ, ਜੋ ਸਨੇਕਸ ਹੁੰਦੇ ਨੇ ਉਹ ਬਹੁਤ ਤੇਜ਼ੀ ਦੇ ਨਾਲ ਅੱਗੇ ਵੱਧਦੇ ਨੇ ਪਰ ਉਹ ਸਟ੍ਰੇਟ ਲਾਈਨ ਦੇ ਵਿੱਚ ਆਪਣੀ ਮੂਵਮੈਂਟ ਸ਼ੋਅ ਨਹੀਂ ਕਰਦੇ। ਓਕੇ ਸਟੂਡੈਂਟਸ, ਪਿਕਚਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੋ ਸਨੇਕ ਹੈ ਉਹ ਫਾਰਵਰਡ ਮੂਵਮੈਂਟ ਸ਼ੋਅ ਕਰ ਰਿਹਾ ਪਰ ਕਰਵ ਐਂਡ ਲੂਪਸ ਦੇ ਵਿੱਚ ਕਰ ਰਿਹਾ, ਸਟ੍ਰੇਟ ਲਾਈਨ ਮੂਵਮੈਂਟ ਨਹੀਂ ਹੈ। ਓਕੇ ਸਟੂਡੈਂਟਸ, ਸੋ ਵਿਦ ਦਿਸ
we finish your chapter number 8. I hope you all understand it very well. Students, ਧਿਆਨ ਨਾਲ ਤੁਸੀਂ ਲੈਕਚਰ ਨੂੰ ਸੁਣਨਾ ਐਂਡ ਜਿੰਨਾ ਆਪਾਂ ਇੱਥੇ ਰੀਡ ਕੀਤਾ, ਜਿੰਨਾ ਇੱਥੇ ਆਪਾਂ ਡਿਸਕਸ ਕੀਤਾ, ਉਹਨਾਂ ਤੁਸੀਂ ਆਪਣੀ ਸਾਇੰਸ ਦੀ ਬੁੱਕ ਤੋਂ ਰੀਡ ਵੀ ਕਰਨਾ. ਓਕੇ ਸਟੂਡੈਂਟਸ.